ਨੂੰ ਕੁੜੀਆਂ ਮੁੰਡਿਆਂ ਅੱਜ ਕੱਲ ਇੰਜ ਸਤਾਇਆ ਏ ਭੁੰਡੀ ਉਤੋਂ ਬਾਤ ਨਹੀਂ ਆਉਂਦੇ ਬੜੀ ਵਾਰੀ ਸਮਝਾਇਆ ਏ ਮੁੰਡੇ ਦਾੜੀ ਮੁੱਛ ਮਨਾ ਕੇ ਕੁੜੀਆਂ ਵਾਂਗੂ ਵਾਲ ਵਧਾ ਕੇ ਭੀੜੀਆਂ ਪੈਂਟਾਂ ਲੱਕ ਵਿੱਚ ਪਾ ਕੇ ਫਿਰਦੇ ਵਿੱਚ ਬਾਜ਼ਾਰਾਂ ਜਾ ਕੇ ਉਹ ਬਾਪ ਦੀ ਮਿਹਨਤ ਦਾ ਸਰਮਾਇਆ ਸ਼ਾਰਿਆਂ ਵਿੱਚ ਹੀ ਉਡਾਇਆ ਏ ਭੁੰਡੀ ਉਤੋਂ ਬਾਤ ਨਹੀਂ ਆਉਂਦੇ ਬੜੀ ਵਾਰੀ ਸਮਝਾਇਆ ਕੁੜੀਆਂ ਬਿਊਟੀ ਪਾਰਲਰ ਜਾ ਕੇ ਸਿਰ ਦੇ ਵਾਲ ਕਟਾਏ ਨੇ ਮੂੰਹ ਆਪਣੇ ਤੇ ਗੇਰੀ ਮਲ ਕੇ ਝੂਠੇ ਹੀ ਹੁਸਨ ਬਣਾਏ ਨੇ ਤੰਗ ਕਮੀਜ਼ਾ ਗਲਮੇ ਖੁੱਲੇ ਦੁਪੱਟੇ ਸਿਰ ਤੋਂ ਲਾਏ ਨੇ ਵੱਖੋ ਵੱਖ ਅਦਾ ਇਹਨਾਂ ਦੇ ਦੂਰੋਂ ਨਜ਼ਰੀ ਆਏ ਨੇ ਇਹਨਾਂ ਨੂੰ ਕੋਈ ਮੋੜ ਨਹੀਂ ਸਕਦਾ ਚਾਚਾ ਆਪਾ ਤਾਇਆ ਏ ਭੁੰਡੀ ਉਤੋਂ ਬਾਅਦ ਨਹੀਂ ਆਉਂਦੇ ਬੜੀ ਵਾਰੀ ਸਮਝਾਇਆ ਜੇ ਕੋਈ ਦਾਦੀ ਮਾਂ ਵਡੇਰੀ ਘਰ ਦੇ ਵਿੱਚ ਸਮਝਾ ਰਹੀ ਏ ਨੂੰਹਾਂ ਬੋਲ ਕੇ ਆਖਣੀ ਅਗੂ ਮਾਈ ਦਿਮਾਗ ਨੂੰ ਖਾ ਰਹੀ ਏ ਅਜਬ ਜ਼ਮਾਨਾ ਆਇਆ ਯਾਰੋ ਨਾ ਕੋਈ ਸ਼ਰਮ ਹਜ਼ਾ ਰਹੀ ਏ ਮੈਨੂੰ ਕਹਿੰਦੇ ਨੇ ਚੁੱਪ ਕਰ ਬੋਲੀ ਨਾ ਇਹ ਰੋਸ਼ਨ ਖਿਆਲੀ ਆ ਰਹੀ ਏ ਘਰ ਘਰ ਦੇ ਵਿੱਚ ਕੇਬਲੇ ਆ ਗਈ ਅਦਬੋ ਅਦਾਬ ਗੁਆਇਆ ਏ ਭੁੰਡੀ ਉਤੋਂ ਬਾਅਦ ਨਹੀਂ ਆਉਂਦੇ ਬੜੀ ਵਾਰੀ ਸਮਝਾਇਆ ਏ ਉਹ ਭੁੰਡੀ ਨਾ ਕਰ ਭੁੰਡਿਆ ਬਾਅਦ ਆ ਜਾ ਭੁੰਡੀ ਕਰਦਿਆਂ ਕਰਦਿਆਂ ਮੁੱਕ ਜਾਏਗਾ ਇਸ ਭੁੰਡੀ ਚ ਬੜੀਆਂ ਖਰਾਬੀਆਂ ਨੀ ਐਵੇਂ ਹਿਰਸ ਤਰੇ ਵਿੱਚ ਸੁੱਕ ਜਾਏਗਾ ਖਲੋ ਕੇ ਸ਼ਰਕ ਤੇ ਅੱਖੀਆਂ ਸੇਕ ਨਾ ਏ ਵਾਂਗੂ ਬੱਕਰਿਆਂ ਛਤਰਿਆਂ ਕੁਸ ਜਾਏਗਾ ਤਸੱਦਕ ਵਾਂਗ ਪਹਿਲੇ ਘਰ ਵੇਖ ਆਪਣਾ ਕਿਸੇ ਹੋਰ ਵੇਖਿਆ ਫਿਰ ਰੁੱਸ ਜਾਏਗਾ ਯਕੀਨ ਜੋ ਠੇਠਰਾਂ ਦੇ ਬਾਹਰ ਹੀ ਸੁਣ ਲੀਜੇ ਨਾ ਹਾਂ ਬਾਹਰ ਬਾਹਰ ਟੈਲੀਵਿਜ਼ਨ ਸ਼ਕੀਨ ਜੋ ਠੇਠਰਾਂ ਦੇ ਨੌਜਵਾਨ ਮੈਦਾਨ ਵਿੱਚ ਅੜੇ ਕਿਉਂ ਨਾ ਜਿਹੜਾ ਜੰਮਿਆ ਹੀ ਸਿਨਮੇ ਦੀ ਗੈਲਰੀ ਵਿੱਚ ਕੰਮ ਐਕਟਰਾਂ ਵਾਲੇ ਉਹ ਕਰੇ ਕਿਉਂ ਨਾ ਜਿਹੜਾ ਨਿੱਪਲ ਨਾਲ ਦੁੱਧ ਪੀ ਜਵਾਨ ਹੋਇਆ ਮਾਂ ਆਪਣੀ ਨੂੰ ਗੁੱਤੂ ਫੜੇ ਕਿਉਂ ਨਾ ਜਿਹਦੇ ਜੰਮਦਿਆਂ ਹੀ ਅੱਗੇ ਪਿੱਛੇ ਫਿਰੇ ਜਨਾਨੀ ਜਿੱਥੋਂ ਨਿਕਲਿਆ ਦਾ ਉੱਥੇ ਵੜੇ ਕਿਉਂ ਨਾ ਉਹ 40 ਸਾਲ ਤੱਕ ਦੁੱਧ ਦਾ ਤਾਕਤ ਹੁੰਦਾ ਮਾਂ ਦੀ ਦੁੱਧ ਦਾ ਜੇ ਪੀਤਾ ਹੀ ਗੋਕਾ ਮਾਝਾ ਤੇ ਫਿਰ ਆਪਣਾ ਵੀ ਤੇ ਕੰਧਾਂ ਨਾਲ ਹੀ ਖੁਰਕਣ ਤੇ ਦਿਲ ਕਰਦਾ ਜੈਸੀ ਖੁਰਾਕ ਖਾਈਏ ਐਸੇ ਅੰਗ ਬਣਦਾ ਪਿਸ਼ਾਬ ਕਰਦਾ ਰਿਹਾ ਪਿਸ਼ਾ ਨੂੰ ਪਿਸ਼ਾਬ ਜੈਸੀ ਖੁਰਾਕ ਖਾਈਏ ਐਸੇ ਅੰਗ ਬਣਦਾ ਤੇ ਬਸ ਲੱਗਿਆ ਜ਼ਿੰਦਗੀ ਦੇ ਵਿੱਚ ਸੋਹਣਾ ਖਾਓ ਥੋੜਾ ਖਾਓ ਅੱਛਾ ਪਹਿਨੂ ਇਹ ਨੀ ਵੀ ਜਿਹੜੀ ਸ਼ਾਇ ਨੂੰ ਵੇਖਿਆ ਤੈਨੂੰ ਖਾਓ ਹੋਰ ਕੰਮ ਹੀ ਕੋਈ ਨਹੀਂ ਮੇਰੇ ਬੱਚੇ ਮੇਰੇ ਆਖੇ ਨਾ ਲੱਗਣ ਮੈਨੂੰ ਬਿਮਾਰ ਮੈਂ ਬੁਖਾਰ ਚੜੇ ਆ ਤੇ ਮੈਂ ਉਹਨੂੰ ਸੱਦ ਕੇ ਨਾ ਉਰੇ ਮੈਂ ਕਿਹਾ ਗੱਲ ਸੁਣੋ ਅੱਜ ਮੇਰੇ ਨੇੜੇ ਨਹੀਂ ਆਉਂਦੇ ਕੱਲ ਨੂੰ ਮਰ ਗਿਆ ਮੈਂ ਜਿਹੜਾ ਮੇਰੀ ਮੰਜੀ ਕੋਲ ਆ ਕੇ ਰੋਇਆ ਮੈਂ ਉਹਦੀ ਮਾਂ ਦੀ ਲੜ ਦੇ ਇੱਕ ਮੈਨੂੰ ਆਂਦਾ ਆਪਾਂ ਉੱਠ ਖਲੋਏਗਾ ਮੈਂ ਕਿਹਾ ਤੁਹਾਡੇ ਜੋਗਾ ਹੈ ਵਾ ਤੁਸਾਂ ਸਮਝਿਆ ਪਰ ਹੋਰੇ ਆਪਾਂ ਸਾਰੀ ਉਮਰ ਦਾ ਇੰਗੀ ਸੀ ਮੈਂ ਕਿਹਾ ਕਦੀ ਮੈਂ ਵੀ ਹੁੰਦਾ ਜਵਾਨ ਹੈ ਸਾਂ ਨਹੀਂ ਸਾਂ ਸੋਚਦਾ ਹੋਣਾ ਹੈ ਅਖੀਰ ਮਿੱਟੀ ਦੁਨੀਆਦਾਰੀਆਂ ਵਿੱਚ ਰਹਿ ਕੇ ਤੇ ਹੋ ਗਿਆ ਸੀ ਮੇਰਾ ਜ਼ਮੀਰ ਮਿੱਟੀ ਜਿਨ੍ਹਾਂ ਵਾਸਤੇ ਰਹਿ ਕੇ ਜੱਗ ਉੱਤੇ ਕੀਤੀ ਆਪਣੀ ਮੈਂ ਦਲਗੀਰ ਮਿੱਟੀ ਉਹ ਵੀ ਛੱਡ ਕੇ ਨਾ ਸੀ ਅਕੀਲ ਗਏ ਨੇ ਮੇਰੀ ਕਬਰ ਤੇ ਪਾ ਕੇ ਤਕੀਰ ਮਿੱਟੀ ਪਰ ਤੁਰਿਆ ਜਦੋਂ ਸਾਂ ਉਸ ਰੁਆਹ ਵਿੱਚੋਂ ਆਲਮੇ ਰੁਆਹ ਚੋਂ ਤੁਰਿਆ ਜਦੋਂ ਸਾਂ ਉਸ ਰੁਆਹ ਵਿੱਚੋਂ ਹੁਕਮ ਮੰਨ ਕੇ ਆਪਣੇ ਰੱਬ ਦਾ ਮੈਂ ਹਰ ਐਬ ਤੂੰ ਉਦੋਂ ਵੀ ਐਬ ਹੈ ਸਾਂ ਵਾਕਬ ਨਹੀਂ ਸਾਂ ਕਿਸੇ ਕਰਤੱਬ ਦਾ ਮੈਂ ਉਦੋਂ ਵੇਖ ਕੇ ਹਾਲ ਬੇਹਾਲ ਹੋਇਆ ਬੰਨਾ ਟੱਪਿਆ ਜਦੋਂ ਸਰਹੱਦ ਦਾ ਮੈਂ ਲੱਗਾ ਰੋਣ ਕਰਲਾਣ ਤੇ ਵਾਹ ਵੇਲਾ ਮੌਲ ਵੇਖਿਆ ਜਦੋਂ ਇਹ ਜੱਗ ਦਾ ਮੈਂ ਲੱਭੀ ਮਮਤਾ ਦੀ ਇੱਕ ਖੁਰਾਕ ਮੈਨੂੰ ਉਹਨੂੰ ਪੀ ਕੇ ਤੇ ਹੋਇਆ ਸਭ ਦਾ ਮੈਂ ਜੇ ਆ ਭੁੱਲ ਪਿੱਛਾ ਰਿਹਾ ਯਾਦ ਨਾਈ ਹਮ ਮਾਨ ਇੱਥੇ ਕੱਲ ਅੱਜ ਦਾ ਮੈਂ ਐਸੀ ਵਧੀ ਇਹ ਹਿਰਸਤ ਰੇ ਮੇਰੀ ਹਾਲੇ ਤੀਕ ਨਹੀਂ ਜੇ ਪਿਆ ਰਜਦਾ ਮੈਂ ਹੁਣ ਕਿਹੜਾ ਮੂੰਹ ਲੈ ਕੇ ਦੱਸੋ ਜਾਂ ਉੱਥੇ ਰਿਹਾ ਨਹੀਂ ਇੱਥੇ ਕਿਸੇ ਚੱਜਦਾ ਮੈਂ ਆਇਆ ਕਿਸੇ ਮਕਸਦ ਵਾਸਤੇ ਸਾਂ ਉਹ ਭੁੱਲ ਗਿਆ ਅੱਲਾ ਪਾਕ ਨੇ ਆਲਮੇ ਰੁਆ ਦੇ ਵਿੱਚ ਇੱਕ ਗੱਲ ਕੀਤੀ ਆਵਾਜ਼ ਮਾਰ ਕੇ ਤੇ ਪਹਿਲੇ ਪੁੱਛਿਆ ਕਿ ਮੈਂ ਖੁਦਾ ਨਹੀਂ ਸਭ ਰੂਹਾਂ ਨੂੰ ਕੋਲ ਖਿਲਾਰ ਕੇ ਤੇ ਯਕ ਜ਼ਬਾਨ ਹੋ ਕੇ ਰੂਹਾਂ ਬੋਲ ਪਈਆਂ ਸਭਨਾ ਕਿਹਾ ਬਣਾ ਸੁਆਰ ਕੇ ਤੇ ਤੂੰ ਇਹ ਰੱਬ ਸੱਚਾ ਅਸਾਂ ਸਾਰਿਆਂ ਦਾ ਉੱਥੇ ਕਿਹਾ ਸੀ ਰੂਹਾਂ ਪੁਕਾਰ ਕੇ ਓਏ ਉਦੋਂ ਕਰਕੇ ਕੌਲ ਕਰਾਰ ਪੱਕਾ ਇੱਥੇ ਆ ਕੇ ਸਭ ਭੁਲਾਈ ਬੈਠਾ ਉੱਥੇ ਕਾਲੂ ਬੁਲਾ ਪੁਕਾਰਿਆ ਸਹੀ ਅੱਜ ਸ਼ਿਰਕ ਦੀ ਢਲਦੀ ਲਾਈ ਬੈਠਾ ਕਿਤੇ ਬੁੱਤਖਾਨੇ ਵਿੱਚ ਜਾ ਕੇ ਤੇ ਧੌਣ ਬੁੱਤਾਂ ਦੇ ਅੱਗੇ ਝੁਕਾਈ ਬੈਠਾ ਖੰਡ ਖਾ ਕੇ ਰੱਬ ਰਹੀਮ ਕਰੀਮ ਦਾ ਤੇ ਗੀਤ ਗੈਰਾਂ ਦੇ ਬੈਠ ਕੇ ਗਾਈ ਬੈਠਾ ਤੇ ਸਦਕ ਹੋਰ ਇਦੂ ਵੱਧ ਸ਼ਿਰਕ ਕਿਹੜਾ ਲਾ ਸ਼ਰੀਕ ਦੇ ਸ਼ਰੀਕ ਬਣਾਈ ਬੈਠਾ ਉਹ ਨਮਾਜ਼ ਸੁਬਾਹ ਦੀ ਫਰਜ਼ ਨਹੀਂ ਦੋ ਵਾਜਬ ਤਿੰਨ ਪੜੇ ਤੇ ਨਹੀਂ ਉਹ ਮਨਜ਼ੂਰ ਤੇਰੇ ਉਹ ਬੰਦਗੀ ਹੋਣੀ ਕਬੂਲ ਤੇਰੀ ਜਿਹੜੀ ਦੱਸੀ ਏ ਤੈਨੂੰ ਹਜ਼ੂਰ ਤੇਰੇ ਘਾਟੇ ਵਾਧੇ ਜਿਹੜੇ ਕਰਨਾ ਦੀਨ ਅੰਦਰ ਉਹ ਜਾਣਦਾ ਹੀ ਸਾਰੇ ਫਤੂਰ ਤੇਰੇ ਤਸੱਦਕ ਸ਼ਿਰਕ ਤੇ ਬਿੱਦਤ ਤੋਂ ਬਾਅਦ ਆ ਜਾ ਰੱਬ ਬਖਸ਼ਣੇ ਨਹੀਂ ਉਹ ਕਸੂਰ ਤੇਰੇ ਕੀ ਸੀ ਕੋਲ ਤੇਰੇ ਆਲਮੇ ਰੁਆ ਵਿੱਚੋਂ ਜਦੋਂ ਆਇਆ ਇੱਥੇ
माल दौलत केड़ी जगीर है सही नाल अपने जेड़ी ले आया इथे ओ तेरे तन दुआले एक लीर नहीं सी ये लिबास भी किसे ही पुआया इथे इको रोमने दा वल जानदा सै रो रो के हाल सुनाया इथे नहीं सी गल कलाम दी जाज तेनू तुरने फिरने दा वल सहाया इथे तेरे खान ते पीन आराम दे लई मां बाप वसीला बनाया इथे अज खुद ही तकबर दे विच डुबै खा खा के माल पराया इथे ओ जिदियां नेमता नाल परवान चढ़िया ओदा जिक्र भी दिलू भुलाया पर कुछ कर लै सफर लमे लड़ाई तेनू गाफला बड़ा समझाया इथे आखिरकार देश नू छड़ना ही तो सदक देश जेड़ा तू बनाया इथे आया देश बगाने को कार कर लै की दसेंगा वतन च जाके ते ए वीजा जिंदगी दा आखिर मुक जाना ही साइया कढ देने खरूज ला के ते ओ बिना खर्च दे करेगा सफर किवें बिना खर्च दे करेगा सफर किवें इथू क्यों ना जे तू कमा के ते की दसेंगा उदू जे पुछया ते साइया जिन्ना कलिया तेनू समझा के ते। सही गल माल मेरा खावे फिरे गैरा दे नाल ऐसे सोने मशूक दी भैन नू यो ओ दुश्मन सिर ते गोली नू मिस करके ऐसी रैफल बंदूक दी भैन नू यो ओ प्यो भुखा मरे पुत्र ऐश करे ऐसे पूत सपूत दी मां नू यो कीती जू दी खिदमत ना मापिया दी मोया टोंगर चाण दा की फायदा पहले कोल बह के दुखड़ा फोलिया नी पिछू रोन करलाण दा की फायदा सा हुंदे आ भुख ना प्यास पुछी कल देगा चढ़ाण दा की फायदा ते सदक जी दे मापे ही ना गेरा सी ओनू मक्के वल जाण दा की फायदा वाह वाह जूदिया पढ़ी नमाज नाई ओदे कुल पढ़ाण दा की फायदा जिन्ने दिते ना चौल मरासियां नूं ओदा दसवां कराण दा की खान जी अल्लाह तुहानूं आबाद रखे वसदे रवो मैं तुझे एक दिन चौधरी नूरी नूं आख दिता सी मैं कहा बच्चे आलिया जेड़ा मैनूं कोई दवे ना ते मैं ओदा मरासी बिलकुल जेड़ा दे कख ना जी हो जा मैं मरासी हो जा मैं निरी मरास दा कुड़ता सवाणे चंगी नौकरी वाल खड़ना ही नहीं तुहा खैर तेरी ते थोड़ा जा सियासत वाल मुंह मारो की हो गया अल्लाह ने बड़िया मुंडिया ने सुहासना खेडना है गल्लां ओ मुशरफ नु छड के ते ले आ जरदारी ए मुशरफ नु छड के ते ले आ जरदारी ए मुशरफ नु छड के ते ले आ जरदारी ए अगे नालू वद मां बनांदी वेखी सारी ए छड के ते ले आ जरदारी ए मुशरफ नु छड के ते ले आ जरदारी ए ओ सोची असी असै इथे चंगा कोई आवेगा बस ही बोली जा कबूतर नहीं आया फिर तू बोली जाओ बस कबूतर को भाभी तुसी बस उसी तरह बोलो बगैर साजा सिविल कपड़े सिविल कपड़े जी वो सोची असी ऐसे चंगा कोई आवेगा दुखिया गरीबां दे कोई दुखड़े वंडावेगा दो ढाई तीन सौ तू आटे नू मकावेगा हर बंदा रोटी बड़े मजे नाले खावेगा पता नहीं सी सानू लग जानी है बीमारी है अगे नालू वध वाम रोंदी वेखी सारी आटे खंड घ्यो तेल कीता बर्बाद ओ लैणा विच लग के ते जट लैंदे खा दे बिजली ने दिने राती मत साडी मारी है अगे नालों वादू वाम रोंदी वेखी सारी इना जालिया दी नी आई समझ मेनू केड़े रुख दा नारा ए ला गए ने जिदे खून पसीने दी बनी पीपी ओदा नाम निशान ही मिटा गए ने बेनजीर दे मरण तू बाद फौरन
ਕੋਲੋਂ ਹੀ ਲਿਖ ਕੇ ਤਰੀਰ ਸੁਣਾ ਗਏ ਨੇ ਉਹ ਖਾਨਦਾਨ ਤੋਂ ਹੀ ਜਿਹੜਾ ਡਕੇਟ ਹੈ ਸੀ ਉਹ ਸਰਦਾਰੀ ਨੂੰ ਸਦਰ ਬਣਾ ਵੇਖੋ ਕੀ ਉਹਨਾਂ ਦੇ ਕੰਮ ਵੇਖੋ ਹੈ ਦੁੱਧ ਕੋਲ ਬਿੱਲਾ ਪਾ ਕੇ ਆਖੀਏ ਜੇ ਬਿੱਲਾ ਦੁੱਧ ਨੂੰ ਕਦੀ ਨਾ ਚਖਦਾ ਏ ਬੇਵਕੂਫ ਜਿਹੜਾ ਕੋਈ ਮੰਨ ਲਵੇ ਅਕਲ ਮਨ ਦੇ ਸੋਚ ਨਾ ਰੱਖਦਾ ਏ ਘਿਓ ਜੰਮਦਾ ਅੱਗ ਦੇ ਕੋਲ ਨਾ ਹੀ ਮੱਖਣ ਸੀਖ ਤੇ ਕਦੀ ਨਾ ਪੱਕਦਾ ਏ ਜਿੰਨਾ ਛੋਲਿਆਂ ਦੇ ਖੋਤੇ ਹੋਣ ਰੱਖੇ ਕਿਸਮਤ ਨਾਲ ਹੀ ਦਾਣਾ ਕੋ ਬਚਦਾ ਹਾਂਜੀ ਇੱਕ ਦਿਨ ਅਸੀਂ ਦੋਏ ਜੀ ਲੜ ਪਏ ਮੈਂ ਵੱਡੇ ਮੁੰਡੇ ਨੂੰ ਆਖਿਆ ਕਾਪੀ ਪਿਲਸਣ ਫੜੋ ਮਾਂ ਤੇਰੇ ਨੂੰ ਕਲਮ ਦੀ ਮਾਰ ਦੇਣੀ ਹੈ ਉਹ ਕਾਪੀ ਪਿਲਸਣ ਲੈ ਕੇ ਬਹਿ ਗਿਆ ਮੈਂ ਉਹਨੂੰ ਲਿਖਾਇਆ ਫਿਰ ਮੈਂ ਆਖਿਆ ਲਿਖ ਪੁੱਤਰ ਮਾਪਿਆਂ ਦੇ ਨਾਲ ਜਿਹੜੇ ਡੰਗ ਮੈਂ ਲੰਘਾਏ ਨੇ ਕਸਮੇ ਖੁਦਾ ਦੀ ਉਹਦੇ ਮਜ਼ੇ ਬੜੇ ਆਏ ਨੇ ਹੋ ਗਿਆ ਵਿਆਹ ਤੇ ਗੱਲ ਪੈ ਗਿਆ ਫਾਏ ਅੱਜ ਪਤਾ ਲੱਗਾ ਮੈਨੂੰ ਬੁੱਢੀ ਕੀ ਬੁਲਾਏ ਅੱਬਾ ਜੀ ਮੈਂ ਅੱਬਾ ਜਦੋਂ ਰਹਿੰਦਾ ਸਾਂ ਪੁਕਾਰਦਾ ਹੁੰਦਾ ਨੀ ਸੀ ਫਿਕਰ ਅੰਦੇਸ਼ਾ ਘਰ ਬਾਹਰ ਦਾ ਨਵੀਂ ਜੁੱਤੀ ਕੱਪੜੇ ਮੈਂ ਸੋਹਣੇ ਸੋਹਣੇ ਪਾਉਂਦਾ ਸਾਂ ਹਰ ਇੱਕ ਚੀਜ਼ ਬੜੀ ਮਜ਼ੇ ਨਾਲ ਖਾਂਦਾ ਸਾਂ ਬੁੱਢੀ ਹੋਰਾਂ ਪੈਰ ਦਿੱਤਾ ਵਿਹੜੇ ਵਿੱਚ ਪਾਏ ਰਿਹਾ ਨੀ ਉਹ ਇਕੱਠਾ ਇੱਥੇ ਭੈਣ ਕੋਈ ਭਰਾ ਆਏ ਅੱਜ ਪਤਾ ਲੱਗਾ ਮੈਨੂੰ ਬੁੱਢੀ ਕੀ ਬੁਲਾਏ ਤੈਨੂੰ ਉੱਤੋਂ ਨੀ ਨਜ਼ਰ ਆਉਂਦਾ ਪਿਆ ਅੰਨਾ ਪਹਿਲੇ ਕਿਉਂ ਨੀ ਤੂੰ ਬੰਦ ਕੀਤਾ ਦਰਵਾਜ਼ਾ ਰੋਂਦਾ ਕਬੂਤਰ ਬਾਦੀ ਨੂੰ ਹਾਲਾਤ ਨੀ ਵਹਿੰਦਾ ਪਿਆ ਮੁਲਕ ਦੇ ਸੀ ਤੈਨੂੰ ਬੜੇ ਚਾਵਾਂ ਨਾਲ ਵਿਆਹਿਆ ਸੀ ਹਰ ਇੱਕ ਉਹਨਾਂ ਮੇਰਾ ਸ਼ਗਨ ਮਨਾਇਆ ਸੀ ਵਾਜਿਆਂ ਤੇ ਢੋਲਾਂ ਨਾਲ ਜੰਜ ਨੂੰ ਟਕਾਇਆ ਸੀ ਸਾਰਾ ਹੀ ਪਾਈ ਪੈਸਾ ਉੱਥੇ ਲਾਗਾਂ ਵਿੱਚ ਲਾਇਆ ਸੀ ਮੀਂਹ ਹੋਰਾਂ ਦਿੱਤਾ ਸੀ ਨਿਕਾਹ ਜਦੋਂ ਪੜ੍ਹਾਏ ਮੰਨ ਲਈ ਸੀ ਉੱਥੇ ਮੈਂ ਤੇ ਰੱਬ ਦੀ ਰਜ਼ਾ ਏ ਮੈਨੂੰ ਨਹੀਂ ਸੀ ਪਤਾ ਇਹਦਾ ਇੰਨਾ ਕੁ ਸਤਾਏ ਅੱਜ ਪਤਾ ਲੱਗਾ ਮੈਨੂੰ ਬੁੱਢੀ ਕੀ ਬੁਲਾਏ ਬੰਦਾ ਹੋਵੇ ਘਰ ਕਦੀ ਮੂੰਹ ਵੀ ਨਾ ਧੋਂਦੀ ਏ ਜਾਣਾ ਹੋਵੇ ਬਾਜ਼ਾਰ ਵਾਲ ਪੁੱਟਦੀ ਤੇ ਖੋਂਦੀ ਏ ਸ਼ੀਸ਼ੇ ਅੱਗੇ ਹੋ ਕੇ ਲੈਂਦੀ ਛੇਤੀ ਕੰਘਾ ਵਾਹ ਸੁਰਖੀ ਤੇ ਪਾਊਡਰ ਥੋੜਾ ਕੱਜਲਾ ਵੀ ਪਾਏ ਮੱਥੇ ਤੇ ਰੁਮਾਲੀ ਇੱਕ ਪਰਸ ਹੁੰਦਾ ਹੱਥ ਵਿੱਚ ਤੁਰਦੀ ਏ ਜਦੋਂ ਥੋੜਾ ਵਾਲ ਖਾਂਦੀ ਲੱਕ ਵਿੱਚ ਮੋਹ ਲੈਂਦੀ ਬੰਦਿਆਂ ਨੂੰ ਇੰਜ ਦੀ ਅਦਾਏ ਅੱਜ ਪਤਾ ਲੱਗਾ ਮੈਨੂੰ ਬੁੱਢੀ ਕੀ ਬੁਲਾ ਸਹੀ ਪੂਰਾ ਲੈ ਕੇ ਆਉਂਦੀਆਂ ਸੀ ਸਾਡੇ ਲਈ ਖਾਣਾ ਜੀ ਖਰਚੇ ਦਾ ਨਾ ਫਿਕਰ ਨਾ ਕੋ ਰੋਂਦਾ ਉੱਥੇ ਜਾਣਾ ਸੀ ਮਾਈ ਹੋਰਾਂ ਹੀ ਦਿੱਤਾ ਸਾਨੂੰ ਜਨ ਤੂੰ ਕਢਾਏ ਅੱਜ ਪਤਾ ਲੱਗਾ ਮੈਨੂੰ ਬੁੱਢੀ ਕੀ ਬਣੀ ਇੱਕ ਚਾਰ ਜੀ ਅੱਛਾ ਲੁੰਡੀ ਬੜੇ ਪੈਸੇ ਥੋੜੇ ਮੈਂ ਕਮਾਉਣਾ ਵਾ ਇਹਦੇ ਵਿੱਚ ਖਾਣੀ ਕੁਝ ਮੇਰਾ ਵੀ ਕਸੂਰ ਏ ਖਰਚਾ ਨੀ ਹੁੰਦਾ ਪੂਰਾ ਬੁੱਢੀ ਮਜਬੂਰ ਏ ਮੈਂ ਰਾਤ ਨੂੰ ਰੋਟੀ ਨਾ ਮੈਂ ਪੁੱਠੀ ਪਕਾ ਛੜੇ ਹੁਣ ਜੀ ਆ ਸਾਰੇ ਕਰੋ ਦੁਆ ਸੋਹਣੇ ਰੱਬ ਅੱਗੇ ਬੀਵੀ ਦੇਵੇ ਤੇ ਉਹ ਨੇਕੋ ਕਾਰ ਹੋਵੇ ਰਵੇ ਸ਼ਰਮ ਹਯਾ ਦੇ ਵਿੱਚ ਜਿਹੜੀ ਹਰ ਹਾਲ ਚ ਸ਼ੁਕਰ ਗੁਜ਼ਾਰ ਹੋਵੇ ਜਿਹੜੀ ਕਰੇ ਔਲਾਦ ਅਤਾ ਮੌਲਾ ਮਾਂ ਬਾਪ ਦੀ ਫਰਮਾ ਬਰਦਾਰ ਹੋਵੇ ਹਰ ਐਬ ਤੂੰ ਪੁੱਤਰ ਬੇਐਬ ਹੋਵਣ ਧੀ ਦੇਵੇ ਤੇ ਉਹ ਪਰਦਾਦਾਰ ਹੋਵੇ ਨਾ ਦੇਵੇ ਦੁਖੀ ਅੰਦੇਸ਼ੜਾ ਰੋਗ ਕੋਈ ਤੰਦਰੁਸਤੀਆਂ ਵਿੱਚ ਪਰਿਵਾਰ ਹੋਵੇ ਉਹ ਦੁਨੀਆਂ ਵਿੱਚ ਖੁਸ਼ਹਾਲੀਆਂ ਰਹਿਣ ਮੌਲਾ ਕਮਲੀ ਵਾਲੇ ਦਾ ਅੱਗੇ ਦੀਦਾਰ ਹੋਵੇ ਫੇਰ ਹੀ ਪ੍ਰੇਮ ਨੇ ਤੇ ਹੱਕ ਸੱਚ ਪੁਰ ਪੁਰ ਕਰ ਦਿਓ ਉਹ ਨਹੀਂ ਭੁੱਲਦੀ ਹੁਣ ਸ਼ਾਇਦ ਕਿਸੇ ਮੇਮ ਕਿਸੇ